ने लेकिन ਆਪਾਂ ਹੁਣ ਜਦੋਂ ਗ੍ਰਾਈਂਡ ਕਰੀਏ ਤੁਹਾਨੂੰ ਅਸੀਂ ਇਹ ਦੱਸਣਾ ਕਿ ਕਿੰਨਾ ਸਿੰਗਲ ਪੁਆਇੰਟ ਕਟਿੰਗ ਐਜ ਟੂਲ ਕਿਦਾਂ ਬਣਦਾ। ਆਪਣੇ ਕੋਲ ਮਟੀਰੀਅਲ MS ਦਾ ਹੈਗਾ। ਨਾਰਮਲੀ ਸਾਡੇ ਕੋਲ ਇਹ ਟੂਲ ਦਾ ਹਾਈ ਸਪੀਡ ਸਟੀਲ ਹੁੰਦਾ। ਇਹਦੇ ਨਾਲ ਅਸੀਂ ਨਾਰਮਲੀ ਕੰਮ ਕਰੀਦਾ। ਨਾਰਮਲੀ ਇੰਡਸਟਰੀ 'ਚ ਵੀ ਇਹੀ ਯੂਜ਼ ਹੁੰਦੇ ਨੇ, ਲੇਕਿਨ ਅਸੀਂ ਤੁਹਾਨੂੰ ਪ੍ਰੈਕਟਿਸ ਦੇ ਲਈ ਮਾਈਲਡ ਸਟੀਲ ਦੇਵਾਂਗੇ। ਤੁਹਾਡੇ ਕੋਲ ਆਹ ਸੈਂਪਲ ਹੈਗਾ। ਇਸ ਸੈਂਪਲ ਦੇ ਮੁਤਾਬਕ ਤੁਸੀਂ ਮਤਲਬ ਸੈਂਪਲ ਇਹ ਇੱਦਾਂ ਦਾ ਤੁਸੀਂ ਟਰਾਈ ਕਰਨੀ ਹੈ ਕਿ ਇੱਦਾਂ ਦਾ ਤੁਹਾਡਾ ਇਹ ਬਣ ਜਾਏ। ਠੀਕ ਹੈ। ਸੋ ਆਪਾਂ ਹੁਣ ਇਹਨੂੰ ਬਣਾਵਾਂਗੇ ਕਿੱਦਾਂ ਬਣਾਏ। ਪਹਿਲਾਂ ਮੇਨ ਔਨ ਕਰਾਂਗੇ ਗ੍ਰਾਈਂਡਰ। ਔਨ ਉੱਥੋਂ ਹੈਗਾ ਸਾਡਾ। ਇਸ ਤੋਂ ਬਾਅਦ ਆਹ ਸਵਿਚ ਇੱਕ ਹੈਗਾ। ਇਹ ਸਵਿਚ ਤੋਂ ਅਸੀਂ ਇਹਨੂੰ ਇਹ ਔਨ ਕੀਤਾ ਅਤੇ ਟੂਲ ਅਸੀਂ ਉਦੋਂ ਤੱਕ ਨਹੀਂ ਇਹਦੇ 'ਚ ਲਾਵਾਂਗੇ ਜਦ ਤੱਕ ਇਹ ਆਪਣੀ ਮੈਕਸੀਮਮ ਸਪੀਡ ਅਟੇਨ ਨਹੀਂ ਕਰ ਲੈਂਦਾ। ਮੈਕਸੀਮਮ ਸਪੀਡ ਜਦੋਂ ਇਹ ਆਪਣੇ ਆ ਗਿਆ ਉਸ ਤੋਂ ਬਾਅਦ ਅਸੀਂ ਇਹਦੇ ਇੱਕਦਮ ਫਰੰਟ 'ਤੇ ਨਹੀਂ ਆਵਾਂਗੇ। ਜਿੱਥੇ ਜਿਹੜੇ ਵੀਲ ਘੁੰਮਦਾ ਉਹਦੇ ਫਰੰਟ 'ਤੇ ਨਹੀਂ ਇੱਕਦਮ ਆਈਦਾ, ਕਿਉਂਕਿ ਬਿਕੋਜ਼ ਕਿਸੇ ਵੇਲੇ ਵੀ ਜੇ ਇਹ ਟੁੱਟ ਸਕਦਾ ਜ਼ਰੂਰੀ ਨਹੀਂ, ਕਿਉਂਕਿ ਇਹਦੇ ਬੌਂਡਿੰਗ ਹੁੰਦੀ ਆ। ਬੌਂਡ ਕਦੀ ਵੀ ਖਰਾਬ ਹੋ ਕੇ ਟੁੱਟਦਾ ਅਤੇ ਟੁੱਟਦੇ ਵੀ ਹੈਗੇ। ਮੈਂ ਟੁੱਟਦੇ ਦੇਖੇ ਨੇ ਅਤੇ ਇੰਨੀ ਜ਼ੋਰ ਦੀ ਟੁੱਟਦੇ ਨੇ ਕਿਉਂਕਿ ਇੰਨੀ ਸਪੀਡ ਦੇ ਨਾਲ ਜਦੋਂ ਇਹਨੇ ਟੁੱਟਣਾ ਇਹਨੇ ਐਨ ਉੱਪਰ ਜਾਣਾ ਅਤੇ ਉੱਪਰ ਜਾ ਕੇ ਛੱਤਾਂ ਨੂੰ ਵੀ ਇਹ ਨੁਕਸਾਨ ਪਹੁੰਚਾਉਂਦੇ ਨੇ। ਇਹ ਮੈਂ ਦੇਖੇ ਹੋਇਆ। ਠੀਕ ਹੈ। ਇਸ ਕਰਕੇ ਇਹਦੇ ਫਰੰਟ 'ਤੇ ਕਦੀ ਵੀ ਨਹੀਂ ਆਉਣਾ। ਆਲਵੇਜ਼ ਠੀਕ ਆ, ਕੰਮ ਕਰਨਾ ਪੈਂਦਾ ਫਰੰਟ 'ਤੇ ਵੀ ਆਉਣਾ ਪੈਂਦਾ, ਮੈਂ ਇਹ ਨਹੀਂ ਕਹਿੰਦਾ, ਲੇਕਿਨ ਟਰਾਈ ਟੂ ਅਵੋਇਡ ਇਟ। ਠੀਕ ਆ। ਜੇ ਕੰਮ ਜਦੋਂ ਵੀ ਕਰਨਾ ਤਾਂ ਗੋਗਲਸ ਲਾ ਕੇ ਕਰਨਾ। ਪਈਆਂ ਨੇ ਗੋਗਲਸ, ਸੇਫਟੀ ਗੋਗਲਸ ਹੈਗੀਆਂ ਨੇ। ਸੇਫਟੀ ਗੋਗਲਸ ਲਗਾ ਕੇ ਕੰਮ ਕਰਨਾ। ਠੀਕ ਹੈ। ਬਿਨਾਂ ਸੇਫਟੀ ਗੋਗਲ ਤੋਂ ਨਹੀਂ ਕੰਮ ਕਰਨਾ। ਅਤੇ ਇਹਨੂੰ ਅਸੀਂ ਹੁਣ ਤੁਹਾਨੂੰ ਗ੍ਰਾਈਂਡ ਕਰਨਾ ਮੈਂ ਮਾੜਾ ਜਿਹਾ ਦੱਸਦਾ। ਇਹਨੂੰ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹ ਆਹ ਵਾਲਾ ਜਿਹੜਾ ਤੁਹਾਡਾ ਲਿਪ ਐਂਗਲ ਕਹਿੰਦੇ ਪਏ ਆਪਾਂ, ਇਹ ਐਂਗਲ ਬਣਾਉਣਾ। ਇਸ ਐਂਗਲ ਨੂੰ ਬਣਾਉਣ ਨੂੰ ਤੁਸੀਂ ਇਹਨੂੰ ਇਹਦੀ ਆ ਜਿਹੜਾ ਲਗਾ ਐਕਚੁਅਲੀ ਇਹ ਤਾਂ ਇੱਦਾਂ ਸਪੋਰਟ ਦੇਣ ਲਈ ਹੁੰਦਾ ਹੈ, ਲੇਕਿਨ ਜੇ ਚੀਜ਼ ਛੋਟੀ ਆ, ਵੱਡੀ ਚੀਜ਼ ਤਾਂ ਤੁਸੀਂ ਇਹਦੇ 'ਤੇ ਸਪੋਰਟ ਕਰਕੇ ਗ੍ਰਾਈਂਡ ਕਰ ਲਓਗੇ, ਲੇਕਿਨ ਜਿਹੜੀ ਚੀਜ਼ ਛੋਟੀ ਆ ਉਹਨੂੰ ਛੋਟੀ ਨੂੰ ਸਪੋਰਟ ਕਰਨ ਦੇ ਲਈ ਕਈ ਵਾਰੀ ਤੁਹਾਨੂੰ ਆਪਣਾ ਹੱਥ ਵੀ ਇੱਦਾਂ ਰੱਖਣਾ ਪੈਂਦਾ। ਹੱਥ ਨੂੰ ਇੱਦਾਂ ਜਿੱਦਾਂ ਹੁਣ ਮੈਂ ਰੱਖਿਆ, ਹੱਥ ਨੂੰ ਇੱਦਾਂ ਰੱਖ ਕੇ ਆਪਾਂ ਇਹਨੂੰ ਹਲਕਾ ਜਿਹਾ ਗ੍ਰਾਈਂਡ ਕੀਤਾ। ਹੋ ਰਿਹਾ ਨਾ ਗ੍ਰਾਈਂਡ, ਚਮਕ ਆ ਗਈ। ਇਹ ਉਹਨੂੰ ਹੋਰ ਥੋੜ੍ਹਾ ਜਿਹਾ ਗ੍ਰਾਈਂਡ, ਠੀਕ ਹੈ ਬੱਚੇ, ਗ੍ਰਾਈਂਡ ਹੋ ਗਿਆ। ਦੇਖੋ ਜਿੱਦਾਂ ਜਿੱਦਾਂ ਤੁਸੀਂ ਗ੍ਰਾਈਂਡ ਕਰਦੇ ਹੋ ਉਦੋਂ ਉਦੋਂ ਤੁਹਾਡਾ ਇਹ ਕੋਰਨਰ ਸ਼ਾਰਪ ਹੋਈ ਜਾਂਦਾ ਪਿਆ। ਅਸੀਂ ਇਹੀ ਲਿਆਉਣਾ ਹੈਗਾ, ਬੇਸਿਕਲੀ ਇਹੀ ਲੈ ਕੇ ਆਉਣਾ। ਇਹਨੂੰ ਫਿਰ ਅਸੀਂ ਠੰਡਾ ਕਰਾਂਗੇ ਟੂਲ ਨੂੰ, ਕਿਉਂਕਿ ਕੰਟੀਨਿਊਸਲੀ ਤੁਸੀਂ ਜੇ ਠੰਡਾ ਨਹੀਂ ਕਰੋਗੇ ਤਾਂ ਇਹ ਤੁਹਾਡਾ ਟੂਲ ਨੂੰ ਜਲਾ ਦੇਗਾ, ਕਿਉਂਕਿ ਜ਼ਿਆਦਾ ਹੀਟ ਹੋ ਕੇ ਜਲਾ ਦੇਗਾ। ਇਸ ਕਰਕੇ ਉਹਨੂੰ ਅਵੋਇਡ ਕਰਨ ਦੇ ਲਈ ਅਸੀਂ ਇਹਨੂੰ ਹਲਕਾ ਹਲਕਾ ਨਾਲ ਠੰਡਾ ਵੀ ਕਰਦੇ ਰਹਿੰਦੇ। ਨਾਲੇ ਸੈਕਿੰਡ ਐਡਵਾਂਟੇਜ ਇਹਦਾ ਇਹ ਹੈ ਕਿ ਸਾਡੇ ਹੱਥ ਨੂੰ ਫੜਨ ਨੂੰ ਵੀ ਆ ਜਾਂਦਾ। ਉਸ ਤੋਂ ਬਾਅਦ ਅਸੀਂ ਇਹਦਾ ਆਹ ਐਂਗਲ ਗ੍ਰਾਈਂਡ, ਇਸ ਐਂਗਲ ਨੂੰ ਗ੍ਰਾਈਂਡ ਕਰਨ ਨੂੰ ਸਾਨੂੰ ਟੂਲ ਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਟੇਢਾ ਰੱਖਣਾ ਪੈਣਾ, ਨਹੀਂ ਤਾਂ ਕਿਉਂਕਿ ਤੁਹਾਡਾ ਇਹ ਸ਼ਾਰਪ ਐਜ ਨਹੀਂ ਬਣੇਗਾ। ਇਸ ਕਰਕੇ ਇਹਨੂੰ ਅਸੀਂ ਹੋ ਰਿਹਾ ਥੱਲੇ ਗ੍ਰਾਈਂਡ ਹੋ ਰਿਹਾ, ਇਹਨੂੰ ਹਲਕੇ ਹਲਕੇ ਥੱਲੇ ਗ੍ਰਾਈਂਡ ਕਰਦੇ ਕਰਦੇ ਇਹਨੂੰ ਦੇਖੋ ਹੋ ਰਿਹਾ ਨਾ ਸ਼ਾਰਪ ਉਹ ਆ ਰਿਹਾ। ਇਹਦਾ ਗ੍ਰਾਈਂਡ ਹੋ ਗਿਆ। ਠੀਕ ਹੈ। ਇਸ ਤੋਂ ਬਾਅਦ ਇੱਥੋਂ ਅਸੀਂ ਇਹ ਤਾਂ ਕਿ ਸਾਨੂੰ ਟੂਲ ਮਿਲਦਾ ਰਹੇ, ਅਸੀਂ ਹਲਕਾ ਜਿਹਾ ਆ ਜਿਹੜਾ ਕੋਰਨਰ ਆ ਇਹਨੂੰ ਵੀ ਗ੍ਰਾਈਂਡ ਕਰਦੇ ਹਾਂ। ਉਹ ਵੀ ਥੱਲੇ ਥੱਲੇ ਕਰਾਂਗੇ, ਜ਼ਿਆਦਾ ਉੱਪਰ ਕਰਨ ਦੀ ਲੋੜ ਨਹੀਂ ਹੈਗੀ। ਥੱਲੇ ਆ ਜਾਏ ਥੋੜ੍ਹਾ ਜਿਹਾ ਇਹ ਗ੍ਰਾਈਂਡ ਕਰ ਦਿੱਤਾ। ਓਕੇ ਬੇਟਾ। ਹੁਣ ਇਹ ਗ੍ਰਾਈਂਡ ਕਰਨ ਦੇ ਨਾਲ ਕੀ ਆ, ਜਿਹੜਾ ਆਹ ਇੱਕਦਮ ਟਿਪ ਜਿਹੜੀ ਆ ਤੁਹਾਡੀ ਉਹ ਸਾਨੂੰ ਸ਼ਾਰਪ ਮਿਲ ਜਾਏਗੀ। ਠੀਕ ਹੈ। ਇਹ ਆ ਦੇਖੋ ਹੁਣ ਤੁਹਾਡੀ ਇਹ ਟਿਪ ਬਾਅਦ 'ਚ ਆ ਚਿਪ ਰਿਮੂਵਿੰਗ ਐਂਗਲ ਹੁੰਦਾ ਹੈ। ਬੇਸਿਕਲੀ ਤੁਹਾਨੂੰ ਸ਼ਾਇਦ ਕੁਝ ਹੋਰ ਵੀ ਕਹਿੰਦੇ ਨੇ, ਪਰ ਬੇਸਿਕਲੀ ਜਿਹੜੀ ਤੁਹਾਡੀ ਚਿਪ ਆਉਂਦੀ ਆ ਉਹ ਇੱਥੋਂ ਹੋ ਕੇ ਇੱਦਾਂ ਨਿਕਲਦੀ ਹੈ। ਆ ਇਸ ਪੁਆਇੰਟ ਤੋਂ ਕਟਿੰਗ ਕਰਨੀ ਹੈ ਇਹਨੇ ਕਟਿੰਗ ਹੋ ਕੇ ਇੱਦਾਂ ਨਿਕਲਣੀ ਹੈ। ਅਤੇ ਇਹਨੂੰ ਚਿਪ ਰਿਮੂਵਿੰਗ ਐਂਗਲ ਨੂੰ ਵੀ ਮਾੜਾ ਜਿਹਾ ਹਲਕਾ ਜਿਹਾ ਠੀਕ ਹੈ ਬੱਚੇ। ਹੁਣ ਇਹ ਤੁਹਾਡਾ ਸਿੰਗਲ ਪੁਆਇੰਟ ਕਟਿੰਗ ਹੈ। ਤੁਸੀਂ ਹੱਥ ਲਾ ਕੇ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ ਹੱਥ ਲਾ ਕੇ। ਇਹ ਹਲਕਾ ਜਿਹਾ ਦੇਖੋ, ਜੇ ਇਹਦਾ ਨੌ ਨੂੰ ਕੱਟਦਾ ਆ ਇਹਦਾ ਮਤਲਬ ਇਹਦੀ ਸ਼ਾਰਪਨੈਸ ਹੈਗੀ ਆ। ਇਹ ਦੇਸੀ ਤਰੀਕੇ ਨੇ ਮਤਲਬ ਤੁਹਾਨੂੰ ਜੱਜ ਕਰਨ ਦੇ ਕਿ ਕਿਸ ਚੀਜ਼ ਨੂੰ ਕਿੱਦਾਂ ਜੱਜ ਕਰਨਾ। ਅਤੇ ਜਦੋਂ ਤੁਸੀਂ ਇਹਨੂੰ ਇੱਦਾਂ ਲਾਉਂਦੇ ਹੋ ਉਂਗਲੀ 'ਤੇ ਕੱਟਦਾ ਪਿਆ ਇਹਦਾ ਮਤਲਬ ਇਹ ਸ਼ਾਰਪ ਹੈਗਾ। ਠੀਕ ਹੈ ਬੇਟਾ।
ਹੁਣ ਤੁਸੀਂ ਇਹ ਆਪਣੇ ਮੁਤਾਬਕ ਚਾਹੇ ਇਹਨੂੰ ਬਣਾ ਲਓ। ਆਹ ਤੁਹਾਡੇ ਕੋਲ ਸੈਂਪਲ ਪਿਆ ਹੈ। ਸੈਂਪਲ ਦੇ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਰੈਫਰੈਂਸ ਪੁਆਇੰਟ ਲੈਣਾ ਪੈਣਾ। ਰੈਫਰੈਂਸ ਪੁਆਇੰਟ ਦੇ ਬਿਨਾਂ, ਕਿਉਂਕਿ ਉਹ ਰੈਫਰੈਂਸ ਪੁਆਇੰਟ ਦੇ ਨਾਲ ਸਾਰੇ ਰਿਲੇਟਡ ਹੁੰਦੇ ਨੇ ਕਿ ਇੱਥੋਂ ਕਿੰਨਾ ਐਂਗਲ ਦੇਣਾ, ਇੱਦਾਂ ਕਿੱਦਾਂ ਦੇਣਾ, ਇੱਥੋਂ ਕਿੱਦਾਂ। ਜੇ ਤੁਸੀਂ ਇੱਕ ਵਾਰੀ ਇੱਦਾਂ ਘੁਮਾਤਾ ਤਾਂ ਉਹ ਸਾਰਾ ਵਿਗੜ ਜਾਣਾ। ਇਸ ਕਰਕੇ ਜਿੱਥੋਂ ਬਣਾਉਣਾ ਇੱਕ ਰੈਫਰੈਂਸ ਪੁਆਇੰਟ, ਜਿੱਦਾਂ ਮੈਂ ਇਹ ਬਣਾਇਆ, ਮੈਂ ਇਹਦੇ ਉੱਤੇ ਆਹ ਜਿਹੜਾ ਹੈਗਾ ਲਿਖਿਆ ਜਾਏ, ਇਹਨੂੰ ਰੈਫਰੈਂਸ ਪੁਆਇੰਟ ਬਣਾਇਆ। ਇਹ ਰੈਫਰੈਂਸ ਪੁਆਇੰਟ ਬਣਾ ਕੇ ਅਸੀਂ ਬਣਾਉਣਾ। ਚਲੋ ਇਹਦੇ 'ਚ ਬਣਾ ਲਓ, ਇਹ ਬਣਾਓ। ਨਹੀਂ, ਕੋਈ ਵੀ ਇੱਕ ਰੈਫਰੈਂਸ ਪੁਆਇੰਟ ਇਹਦੇ 'ਚ ਬਣ ਸਕਦਾ। ਘੁੰਮਾਉਣਾ ਨਹੀਂ, ਘੁੰਮ ਗਿਆ ਤੇਰਾ। ਅੱਛਾ, ਤੂੰ ਇੱਦਾਂ ਫੜਿਆ, ਆਹ ਹੁਣ ਤੇਰਾ ਰੈਫਰੈਂਸ ਪੁਆਇੰਟ ਆ। ਇਹ ਤੁਸੀਂ ਇਹਦਾ ਬਣਾਉਣਾ ਹੈਗਾ ਹੈ, ਠੀਕ ਹੈ ਨਾ ਬੇਟਾ। ਤਾਂ ਹੁਣ ਤੁਸੀਂ ਇਹਨੂੰ ਲਾ ਹੱਥ ਦੋਨੋਂ ਫੜ ਜੋੜ ਦੀ, ਠੀਕ ਹੈ। ਹੁਣ ਇਹ ਹਾਲਤ ਹੀ, ਇਹਨੂੰ ਪਹਿਲਾਂ ਥੱਲਿਓਂ ਗ੍ਰਾਈਂਡ ਕਰਨਾ ਚਾਲੂ ਕਰੋ, ठीक है। थल्ले ग्राइंड करना चालू किया ना, हम थल्ले ग्राइंड करना चालू कर, इनू थोड़ा जहा पेपर से इदा आ जाए, थल्ले ऐसे पकड़ ले ला, ये इदा। हाँ, हाथ चढ़ना चाहिए नहीं। ठीक है। वैसे आ देख, हाथ ला के देखे उच्चा नीवा है ना, उच्चा नीवा नहीं होना चाहिए। इनू तुम जो ग्राइंड करना एक बार पूरा ग्राइंड हो गया। हालते भी देख, मेरे हथों भी थोड़ा ऊंचा नहीं हुआ, इस करके ये इतना ऊंचा नहीं हुआ, मतलब इतना ज़्यादा प्रॉब्लम नहीं है, लेकिन इतना ऊंचा नहीं होना चाहिए। हम बराबर हो गया है ना, इन्होंने ठंडा करना। ओके, हमने तेरा शार्पी ना आ रही है, चक चक आ रही है ना। हूँ इन थोड़ा जहा हल्का जहा भी दो इतों सामने, हाँ सामने इतों ऐसे गुड। ठीक है, आ गई ना। हुण आए आ गए ये इनू होर शार्प करने के लिए की करना, आ जो पीस है, आह जो एरिया जिसे मेरा नौ है, इस एरिए में थोड़ा जहा ये फ्लैट इतने फ्लैट कर देना। अभी फ्लैट है, इतने फ्लैट, ये फ्लैट करने के लिए इनू हल्का जहा इतों थोड़ा जो हो गया ना, फ्लैट कर देता इदा करना। ये हूँ थोड़ा ये रह गए ना शार्पनेस। ओके, और बच्चे किसी ने करना था।